ಪ್ರತೀಕಲ್ ಉಚ್ಚತೆ ಸಲಾಂ ಸಲ್ವಾತುಕಾಲೈ ಹಾವಿ ಸ್ವಾತಿ ವಫಿ ಕುಲ್ ಸ್ವಾ ಮನ್ ಸಾತಿ ಲಲ್ ವನ್ನಹಾರ್ ವಲಿಜಂ ವಹಾಫಿ ರವಕಾಯಂ ವನಸ್ಸಲ ವದಲಿಲಂ ವಾಯನ ಹತ್ತದುಸ್ಕಿನಹು ಅರ್ಜಕತವನ್ ವತ್ಮತೆಹು ಫಿಯ ತವಿಲಾ ಯಾ ರಬ ಮುಹಮ್ಮದ್ ವಾವಲ ಮುಹಮ್ಮದ್ ವಾಜಿಲ್ ಫರಜ ಕಾಯಿಮ ಯಾವಲ ಮುಹಮ್ಮದ್ ಯಾವ ಸಾಹಿಬ ಸಮಾವಿಕ್ನಿ ಮೊಹಮ್ಮದ್ ಮೊಹಮ್ಮದ್ ಸಲವಾತ್ ಮೇಲೆ ಕೇವಲ ਇਸ ਮਜਲਿਸ ਦੀ ਕਬੂਲੀਅਤ ਵਾਸਤੇ ਬੁਲੰਦ ਆਵਾਜ਼ ਨਾਲ ਸਲਵਾਤ ਅੱਲਾਹੁਮਾ ਸੱਲੀ ਅਲਾ ਵਾਰਿਸ ਜ਼ਮਾਨਾ ਦੇ ਅਮਲ ਓ ਸਲਾਮਤੀ ਦੇ ਕਵੰਦਰ ਕੇ ਬੁਲੰਦ ਆਵਾਜ਼ ਨਾਲ ਸਲਵਾਤ ਅੱਲਾਹੁਮਾ ماشاءاللہ لا حول ولا قوۃ الا باللہ العلی العظیم بسم اللہ الرحمن الرحیم الحمد للہ الذی نور قلوبنا بمحبت الحسین بلند صلوات وَشَرَحَ صُدُورَنَا بِمَعْرِفَتِ الْحُسَيْنِ وَكَرَّهَ جُفُونَنَا بِالْبُكَاءِ عِنْدَ اسْتِمَاعِ رِضَايَ الْحُسَيْنِ صَلَوَاتِ بَيْوَا ਬੈਠੋ ਦਰੂਦ ਬੁਲੰਦ ਆਵਾਜ਼ ਨਾਲ ਪੜ੍ਹੋ ਅੱਲਾਹ ਤੁਹਾਡੀ ਜ਼ਿੰਦਗੀ ਦਰਾਜ਼ ਸੁਭਾਨ ਸਲਾਮ ਮਖਰੋ ਵਾਲਾ ਸ਼ੁਕਰ ਮਿਆਲ ਜਾਲਨਾ ਮੈਨੂੰ ਮਤ ਰਸੂਲੋ ਸਕਲਾਂ ਵਸਲਾ ਤੋ ਵਸਲਾਮ ਵਾਲਾ ਅਖੀ وزیر وقاضی دین الذی هو وزینۃ المسجد والمنبر ساقی الحوض والکوثر سید الکونین یا بالحسن والحسین الصلوات وَسَلَاتُ وَسَلَامُ عَلَى الْحَسَنِ الَّذِي قُتِلَ بِسَمِّ الْجَفَا وَسَلَاتُ وَسَلَامُ عَلَى الْحُسَنِ الَّذِي قُتِلَ بِعَيْدِ الْعَدَاءِ بِلَا جُرْمٍ وَخَطَاءٍ ਆਵਾਜ਼ ਤੁਹਾਡੀ ਜ਼ਿੰਦਗੀ ਆਲ ਮਦਫੂਨ ਬਿਲ ਕਫਨ ਮਕਾਨਾ ਜਿਸਮ ਹੂਰੀਆਂ ਮੈਂ ਸਫਰ ਹੋ ਬੈਦਾਂ ਵਜ਼ਾਨ ਆਬਦੀਨ ਮਰੀਜ਼ਾਂ وكان الباكر صغيرا وزنب وصيرتا
ਤਬਲੀਗ ਦੇ ਕੀਤੇ ਅਰਸ਼ ਦੇ ਵਸਦੇ ਦੇਖੋ ਮੇਰੇ ਪਾਸੇ ਅੱਛਾ ਬਿਸਮਿਲ੍ਲਾ ਸਫਰੋ ਬਈ ਮਕਾਨ ਬਾ ਕਰੋ ਸਗੀਰਾਂ ਜਾਂਦੀਆਂ ਆਵਾਜ਼ ਆਉਂਦੀਆਂ ਪੈਮਾ ਕਮਰ ਸਿੱਧੀ ਨਾ ਕਰ ਮੇਰੀਆਂ ਤਲੀਆਂ ਪਟੀ ਵੈਂਦੀ ਵਜ਼ੈਨ ਵੋ ਅਸੀਰਤਾਂ ਨੂੰ ਫਿਸ਼ਾਮ ਅਲੀ ਦੀਦੀ ਰਾਜ਼ੀ ਹੋ ਗਏ ਮਕਸਦ ਮੁਕਾਨ ਹੈ ਹੁਕਮ ਕੀਤਾ ਨੇ ਕਿਬਲਾ ਤਬਲੀਗ ਦੇ ਕੀਤੇ ਅਰਸ਼ ਦੇ ਵਸਦੇ ਪਿਆ ਦਿਨ ਵਿੱਚ ਸਹਰਾ ਦੇ ਰੁੱਖਾਂ ਦੇ ਜਾਗੇ ਰਚ ਮੁਮਨ ਲੱਥੇ ਮਹਮਲ ਆਸ਼ੁਰਫਾ ਤੇ ਕਰ ਰੇਤ ਦੇ ਜ਼ਰੇ ਸ਼ਰਮ ਗਏ ਉਹ ਡਿੱਠੇ ਪਰਦੇ ਜ਼ਮਾਨੇ ਦਾ ਇਮਾਮ ਸਾਨੀਏ ਜ਼ਹਰਾ ਸਮਝ ਕੇ ਭੇਣ ਤੂੰ ਸਲਾਹ ਪੁੱਛੀ ਤਾਂ ਮੇਰੇ ਸਹਿਣ ਕੋਈ ਸਲਾਹ ਤਾਂ ਦਿੱਤੀ ਉਸ ਨਾ ਬਜ਼ੁਰਗੋ ਬਿਰਾਲਮਿਦਾ ਸੁਣਨ ਵਾਲੇ ਮਸਤੂਰ ਇਮਾਮ ਦੀਦੀ ਲੋ ਇਮਾਮਾਂ ਦੀ ਭੇਣ ਵਕਤ ਦੇ ਇਮਾਮ ਕੋ ਹਾਂ ਦੇ ਨਾਲ ਲਾਏ ਬੀਬੀ ਰੋਕਿਆ ਜਾਵੇ ਮੇਰਾ ਚਾਂਦਨੀ ਦਾ ਮਹਿਮਾਨ ਫਿਰਾ ਅੱਲਾ ਖੈਮੇ ਮਾਂ ਦਰਿਆ ਤੇ ਤਕਦੀਰ ਦੇ ਮਨ ਦਰਿਆ ਤੇ ਮਹਿਫੂਜ਼ ਹੋਸਨ ਮੇਰੇ ਬਾਲ ਤੇ ਮਸਤੂਰਾ ਸੁਣਾ ਇਸਤਕਬਾਲ ਕੀਤੇ ਵੇ ਦੇਖੋ ਮੇਰੇ ਪਾਸੇ ਮੈਂ ਬਾਨੀ ਆਪ ਸਾਰੇ ਮੇਰੇ ਬੁਲਾਏ ਮਹਿਮਾਨ ਹੈ ਇੱਕ ਬਜ਼ੁਰਗ ਦੇ ਹੁਕਮ ਦੀ ਤਾਮੀਰ ਅੱਲਾ ਦਾ ਘਰ ਰੋਂਦਾ ਹੋਇਆ ਛੋੜਾ ਬਤੂਲ ਦੇ ਪੁੱਤਰ ਨੇ ਬਿਸਮਿਲ੍ਲਾ ਜ਼ਿੰਦਗੀ ਹੋਈ ਬਹੁਤ ਹੀ ਬਿਹਤਰੀਨ ਪੜ੍ਹਨ ਵਾਲੇ ਛੋਟੇ ਭਾਈ ਅੱਲਾ ਜ਼ਿੰਦਗੀ ਦੇਵਸ ਆ ਮੇਰੇ ਬਾਸ ਕੁਰੇਸ਼ ਥੱਕ ਤਾਂ ਨਹੀਂ ਗਿਆ ਨਾ ਤੁਹਾਡੇ ਜ਼ਿਹਨ ਮੇਰੇ ਪਾਸ ਅੱਲਾ ਦਾ ਘਰ ਰੋਂਦਾ ਹੋਇਆ ਛੋੜਾ ਜਦਾਂ ਬਾਦਸ਼ਾਹ ਹੁਸੈਨ ਡਿੱਠਾ ਕਿ ਮੇਰੇ ਕਾਤਿਲ ਅਹਿਰਾਮ ਪਾ ਕੇ ਤਲਵਾਰਾਂ ਛਪਾ ਕੇ ਮੱਕੇ ਦਾਖਲ ਹੋ ਗਏ ਇੱਕ ਬੰਦਾ ਬੱਚਿਆਂ ਦੇ ਕੰਟਰੋਲ 'ਚ ਕਰੇ ਥੋੜ੍ਹਾ ਮਾਹੌਲ ਬਣਾਵੇ ਮੱਕੇ ਦਾਖਲ ਹੋ ਗਏ ਜ਼ਮਾਨੇ ਦਾ ਇਮਾਮ ਦਿਲ ਦਰਾਜ ਜਾਣ ਵਾਲਾ ਇਮਾਮ ਭੇਣ ਦੇ ਕੋਲ ਆਇਆ ਮਾਯੂਸ ਨਿਗਾਵਾਂ ਭਰਾ ਦੀਆਂ ਭੇਣ ਇੱਠੀਆਂ ਕੁਰਬਾਨ ਹੋ ਕਲਾ ਹੀ ਨਾ ਰੋਵਾਂ ਮੇਰਾ ਵੀਰ ਅਮਨ ਦੀ ਨਗਰੀ ਚ ਕੈਂ ਰੋਵਾਏ ਜਿਹੜੇ ਅਦਬ ਸੁਣਾਉਣ ਦੇ ਆਦੀ ਹੋ ਦੇਖੋ ਮੇਰੇ ਪਾਸੇ ਅੱਖ ਜਾਣੇ ਮੁਸਾਫਰ ਸ਼ਾਮ ਜਾਣੇ ਮੈਂ ਬਜ਼ੁਰਗਾਂ ਦੇ ਦੌਰ ਦੀ ਜ਼ਾਕਰੀ ਪਿਆ ਸੁਣਾ ਅਮਨ ਦੀ ਜਾਈ ਮੈਂ ਕੋ ਹੱਜ ਨਹੀਂ ਪੜ੍ਹਨ ਲੈਂਦੇ ਤੂੰ ਚੁੱਪ ਕਰ ਗਏ ਇਹ ਗੱਲ ਕਹਿ ਸੁਣੀਏ ਭੇਣ ਭਰਾ ਦਾ ਨਿਗਰਾਨ ਅੱਬਾਸ ਹਾਏ ਹਾਏ ਹਯਾ ਵਾਲਾ ਇਤਨਾ ਹਾ
ਕਿ ਕਦੇ ਇਮਾਮ ਦੇ ਸਾਹਮਣੇ ਅੱਖ ਚਾ ਕੇ ਨਾ ਡਿੱਠਾ। ਤਾਰੀਖਾਂ ਪੜ੍ਹ ਕੇ ਦੇਖੋ, ਜਿੰਨਾ ਵੀ ਇਮਾਮ ਨੇ ਕੋਈ ਕਲਾਮ ਕੀਤਾ, ਅੱਬਾਸ ਜਨਾਬੇ ਅੱਬਾਸ ਸ਼ਹਿਨ ਸ਼ਾਹ ਵਫਾ ਦੀ ਨਿਗਾਹ ਹੁਸੈਨ ਬਾਦਸ਼ਾਹ ਦੇ ਕਦਮਾਂ 'ਤੇ ਰਹੀ। ਕਦਮਾਂ ਤੋਂ ਨਿਗਾਹ ਹੈ, ਬਿਰਾ ਦਾ ਮਿਜ਼ਾਜ ਸਮਝਣ ਵਾਲਾ ਇਮਾਮ ਬਿਰਾ ਤੋਂ ਦੇਖਦਾ ਖੜਾ ਹੈ, ਅੱਬਾਸ ਦੀਆਂ ਨਿਗਾਹਾਂ ਬਿਰਾ ਦੇ ਕਦਮਾਂ 'ਤੇ ਹਨ, ਦੇਖਦਾ ਖੜਾ ਹੈ, ਮਗਰ ਗੁੱਸੇ 'ਚ ਇਤਨਾ ਹੈ ਕਿ ਆਪੇ ਤੋਂ ਬਹਿਰੇ ਬਰਦਾਸ਼ਤ ਨਹੀਂ ਪਿਆ ਹੁੰਦਾ। ਬਾਬੇ ਦੇ ਜਲਾਲ 'ਚ ਖੜਾ ਭਾਈ ਜਾਨ, ਬਾਦਸ਼ਾਹ ਹੁਸੈਨ ਨੇ ਚਿਹਰੇ ਤੋਂ ਨਿਗਾਹ ਹਟਾ ਕੇ ਬਿਰਾ ਅੱਬਾਸ ਦੇ ਕਦਮਾਂ 'ਤੇ ਬਿਠਾ। ਵਜ੍ਹਾ ਕਿਆ ਹੈ? ਜਾਣਦਾ ਖੜਾ ਕਿ ਮੇਰਾ ਬਿਰਾ ਜਲਾਲ 'ਚ ਖੜਾ। ਪਥਰੀਲੀ ਜ਼ਮੀਨ ਹੈ ਮੱਕੇ ਦੀ। ਮੈਂ ਜਿਹੜੀ ਗੱਲ ਕਰਨਾ ਚਾਹੁੰਦਾ ਬਜ਼ੁਰਗੋ, ਪਥਰੀਲੀ ਜ਼ਮੀਨ ਹੈ ਮੱਕੇ ਦੀ, ਹਯਾ ਦਾ ਪੈਕਰ ਇਤਨਾ ਹਾ ਕੇ ਬੋਲੇ ਹੀ ਨਹੀਂ, ਗਯੂਰ ਇਤਨਾ ਹਾ, ਜਲਾਲ ਇਤਨਾ ਹਾ। ਇਮਾਮ ਕੋ ਜਵਾਬ ਨਸ ਦਿੱਤਾ ਗੁੱਸੇ ਵਿੱਚ, ਜਲਾਲ ਇਤਨਾ ਹਾ। ਤਾਰੀਖ ਵਾਲੇ ਲਿਖੇ ਕਿ ਅਲੀ ਦੇ ਪੁੱਤਰ ਦੇ ਪੈਰ ਪਥਰੀਲੀ ਜ਼ਮੀਨ ਦਬੀਵਣ ਲੱਗ ਗਏ। ਹੁਸੈਨ ਬਾਦਸ਼ਾਹ ਬਿਰਾ ਕੋ ਹਾਂਦ ਨਾਲ ਲਾ ਗਿਆ ਤੇ ਮੈਂ ਕੁੜੇ ਮੈਂ ਡਾਢਾ ਗਰੀਬ ਹਾਂ, ਮੈਂ ਲੜਨ ਨਹੀਂ ਆਇਆ, ਲੜਨ ਆਵਾ ਬੇਣੀ ਨਾਲ ਨਾ ਖੇਲਣ ਵਾ, ਜਲਾਲ ਨਾ ਲਿਖਾ, ਅਮਨ ਦੀ ਨਗਰੀ ਏ, ਇੱਥੋਂ ਦਾ ਮੱਛਰ ਮਾਰਨ ਦਾ ਹੁਕਮ ਨਹੀਂ। ਕਦਮਾਂ ਤੇ ਜਾਣ ਪਿਆ ਅਲੀ ਦਾ ਬੱਚੜਾ, ਤੇ ਮੈਂ ਲੜਦਾ ਨਹੀਂ, ਨਾ ਹੀ ਤੇਰੇ ਅਮਰ ਦੀ ਖਿਲਾਫ ਵਰਜ਼ੀ ਕਰ ਸਕਦਾ, ਨਾ ਹੀ ਮੇਰੀ ਜ਼ਰੂਰਤ ਹੈ, ਮੈਂ ਲੜਦਾ ਨਹੀਂ, ਜੋ ਮਰਜ਼ੀਆ ਵੀ ਕਰੋ, ਮਗਰ ਇਤਨਾ ਕਰ, ਤੁਸਾਂ ਭੇਣ ਕੋ ਫਰਮੈਂਦੇ ਖੜੇ ਹੋ ਕਿਵੇਂ ਕਿ ਮੁਸਲਮਾਨ ਹਜ ਨਹੀਂ ਪੜ੍ਹਨ ਦੇ, ਅੱਬਾਸ ਦੇ ਜੀਂਦੇ ਨੌਕਰ ਦੇ ਜੀਂਦੀਆਂ, ਇਹ ਕਮਜ਼ੋਰੀਆਂ ਭੇੜੇ ਕੋ ਨਾ ਦੇਖਣਾ, ਮੈਂ ਲੜਦਾ ਨਹੀਂ, ਚਾਰੇ ਤਰਫ ਹੈ ਪਹਾੜ, ਮੈਂ ਕੋ ਇਤਨਾ ਹੁਕਮ ਚੱਲੇ ਕਿ ਮੈਂ ਤਲਵਾਰ ਚਾਹ ਕੇ ਸਿਰਫ ਪਹਾੜ ਦੇ ਦਾਮਾਂ ਨਾਲ ਖੜਨਾ। ਵਾਦਾ ਪਿਆ ਕਰਨਾ ਕੱਲੇ ਭੇਣ ਭਿਰਾ ਹਜ ਪੜ੍ਹੋ, ਅਗਰ ਕੋਈ ਪੱਖੀ ਪਰ ਮਾਰ ਵੰਜੇ ਮੋਮਲ ਬਣੀ ਨਖੀਰ ਨਹੀਂ ਮਿਲਦਾ। ਵਾਹ ਬਾਈ ਵਾਹ ਕਾਜ਼ੀ, ਮੈਂ ਤਾਂ ਦੇਖ ਮੈਂ ਦੀਨ ਬੱਚਾ ਬਣਾ ਹੈ, ਗੁਰਬਤ ਸੁਣ ਬਤੂਲ ਦੇ ਚਲਣ ਲਈ ਤੁਰ ਪਿਆ, ਭੈਣੀ ਕੋ ਤਸੱਲੀਆਂ ਦੇਂਦਾ, ਭਿਰਾ ਕੋ ਤਸੱਲੀਆਂ ਦੇਂਦਾ, ਇਰਾਕ ਦਾ ਸਫ਼ਰ ਜਿਹੜੇ ਮਕਸਦ 'ਤੇ ਮੈਂ ਆਇਆ, ਜੋ ਬਜ਼ੁਰਗਾਂ ਹੁਕਮ ਕੀਤਾ, ਦੋ ਮੁਹਰਮ ਕੀ ਬਲਾ ਵਾਦੀ ਨੈਨਵਾਤ ਗੁਜ਼ਰ ਹੈ, ਉਜੜੀ ਹੋਈ ਆਬਾਦੀ ਸੰਸਾਨ ਆਬਾਦੀ, ਜੇ ਕੋ ਵਾਦੀ ਨੈਨਵਾਤ ਗੁਜ਼ਰ ਪਿਆ ਹੁੰਦਾ। ਬਾਦਸ਼ਾਹ ਹੁਸੈਨ ਦੀ ਸਵਾਰੀ ਦੇ ਕਦਮ ਰੁਕ ਗਏ, ਜਲਦੀ ਕਰੇ ਸਾਂ ਕਿਉਂਕਿ ਵਕਤ ਇਤਨਾ ਨਹੀਂ, ਕਦਮ ਰੁਕ ਗਏ, ਬਾਦਸ਼ਾਹ ਨੇ ਸਾਰੇ ਕੰਮ ਕੀਤੇ, ਜੋ ਸਵਾਰੀ ਟੁਰੇ ਮਗਰ ਨਾ ਟੁਰੀ, ਟੁਰਦੇ ਵੇਲੇ ਮਿੱਟੀ ਦੇ ਛੋੜੀ ਜਨਾਬੇ ਉਮੈ ਸਲਮਾ, ਜਨਾਬੇ ਉਮੈ ਸਲਮਾ ਕੋ ਕਹਿਣ ਦਿੱਤੀ ਪਾਕ ਨਬੀ ਕਿ ਜਨਾ ਹੁਸੈਨ ਸਫ਼ਰ ਕਰੇ ਇਰਾਕ ਤੋਂ ਵੰਜੇ, ਪਹਿਲੇ ਤਾਂ ਹੁਸੈਨ ਕੋ ਮਨਾ ਕਰੇ, ਅਗਰ ਨਾ ਰੁਕੇ ਤਾਂ ਮਿੱਟੀ ਨਾਲ ਦੇ ਛੋਣੇ ਆਖੇ ਚਾ, ਜਿੱਥਾਂ ਕਯਾਮ ਕਰੇ ਇਹ ਮਿੱਟੀ ਨਾਲ ਮਿੱਟੀ ਰਲੈਣਾ ਵੰਜੇ, ਜਿਹੜੀ ਮਿੱਟੀ ਮਿੱਟੀ ਨਾਲ ਰਲ ਕੇ ਮਿੱਟੀ ਨਾ ਰਹੇ ਬਲਕਿ ਖੂਨ ਬਣ ਵੰਜੇ। ਹੁਸੈਨ ਉੱਤੇ ਜੇ ਮੁਕਤਲ ਗਿਆ ਹੋਣੀ ਹੈ, ਮਾਲੀਆ ਸਿਕਤੈਨ ਵਾਲਾ ਲਿਖਦਾ ਹੈ ਕਿ ਬੀਬੀ ਅੱਧ ਮਿੱਟੀ ਪੁੱਤਰ ਹੁਸੈਨ ਕੋ ਦਿੱਤੀ, ਅੱਧ ਮਿੱਟੀ ਆਪਣੇ ਕੋਲ ਰੱਖੀ, ਜੋ ਪਾਕ ਨਬੀ ਫਰਮਾ ਗਏ ਹਨ ਕਿ ਮਿੱਟੀ ਆਪਣੇ ਕੋਲ ਰੱਖੇ, ਜੇ ਤੀ ਮਿੱਟੀ ਰਹੇ ਸਮਝੇ ਹੁਸੈਨ ਜ਼ਿੰਦਾ, ਜਦਾਂ ਮਿੱਟੀ ਖੂਨ ਬਣ ਵਜੇ ਸਮਝੇ ਮੇਰਾ ਪੁੱਤਰ ਮਰੀ ਗਿਆ। ਰੁਕ ਗਈ ਸਵਾਰੀ, ਬਿਰਾ ਬਾਸ ਉਠਾ, ਗਾਜ਼ੀ ਜੀ ਪਾਕ ਨਮਾਜ਼ੀ ਲਗਾ ਵਾਂਗਣਾ ਮੇਰੀ ਅੱਜ ਦੇ ਭਾਈਵਾਲ ਭੇਣ ਕੋ ਆਖ, ਇੱਕ ਵਾਰੀ ਮੇਰੇ ਕੋ ਮਿੱਟੀ ਦਿਓ ਨਾ, ਮੈਂ ਪਤਾ ਕਰਾਂ ਮੇਰੀ ਸਵਾਰੀ ਕਿਉਂ ਨਹੀਂ ਟੁੱਟਦੀ। ਜੇ ਪੜ੍ਹੇ ਲਿਖੇ ਚਿਹਰੇ ਬੈਠੇ ਹੋ, ਤਵੱਜੋ ਮੇਰੇ ਪਾਸੇ ਹੋਵੇ, ਮੈਂ ਕਦੇ ਸਖ਼ਤ ਪੜ੍ਹਨ ਲਾ ਦੀ ਨਹੀਂ, ਮਿੱਟੀ ਗਿੰਨਾ ਮੈਂ ਪਤਾ ਕਰਾਂ, ਆ ਕੇ ਤੇਰੇ ਮੁਰਸ਼ਦ ਅੱਬਾਸ ਨੇ ਹਯਾ ਦਾ ਸਰ ਝੁਕਾ ਕੇ ਮਿੱਟੀ ਤਲਬ ਕੀਤੀ, ਜਿਹੜਾ ਤੇਰੇ ਮੁਰਸ਼ਦ ਅੱਬਾਸ ਆਖਿਆ ਕਿ ਭਿਰਾ ਮਿੱਟੀ ਪਿਆ ਮੰਗਦਾ ਹੋਵੇ, ਬਹਾਦਰ ਪਿਓ ਦੀ ਬਹਾਦਰ ਦੀ ਘਬਰਾ ਕੇ ਉੱਠੀ। ਅੱਬਾਸ ਪੁੱਛ ਸਕਦੀਆਂ ਈ ਜੰਗਲ ਵਿੱਚ ਹੁਸੈਨ ਮਿੱਟੀ ਕਿਉਂ ਪਿਆ ਮੰਗਦਾ, ਸਰ ਝੁਕਾ ਕੇ ਆਦੇ ਇਮਾਮ ਜਾਣੇ, ਇਮਾਮ ਦਾ ਰਾਸ ਜਾਣੇ, ਮੈਂ ਤਾਂ ਨੌਕਰ ਹਾਂ, ਮਿੱਟੀ ਮਿਲੀ ਜਲਾ ਮਿੱਟੀ ਇਹਨੇ ਇਮਾਮ ਦੇ ਹੱਥਾਂ ਤੇ, ਕਰਬਲਾ ਉਹਦੀ ਖਾਬ ਚਾਕ ਰਲਾਈ। ਤਾਰੀਖ ਵਾਲੇ ਲਿਖ ਦੇਣ ਕਿ ਮਿੱਟੀ ਨਾ ਰਹੀ ਭਾਈ ਜਾਨ,
ਹੁਸੈਨ ਦੇ ਹੱਥਾਂ ਤੇ ਖੂਨ ਬਣ ਕੇ ਲੜ ਗਏ। ਤੈ ਸੋਹਣੀ ਹੈ ਕਿਤੇ, ਚਿਹਰਾ ਦਰਦ ਹੋ ਗਿਆ, ਬਿਰਾ ਤੋਂ ਬੈਠਾ। ਅਬਾਸ ਅਰਜ਼ ਕੀਤੀ, ਮੌਲਾ ਖੈਰ ਤਾਂ ਹੈ? ਹਾਂ ਖੈਰ ਏ, ਖੈਰ ਕਹਿਣੀ ਵੀ ਸਹੀ, ਅੱਜ ਮਹਮਲ ਬਲਾ ਖੈਮੇ ਲਾ ਮੇਰੇ ਦਿਹਾੜੇ ਮੁੱਕ ਗਏ। ਰੋਮਣ ਤੇ ਨਸੀਬ ਪੜਨਾ ਮੇਰਾ ਕੰਮ, ਸਮਝਣਾ ਤੇਰਾ ਕੰਮ, ਮੈਂ ਕਰੀਬ ਆ ਗਈਆਂ। ਖੈਮੇ ਨਸਬ ਹੋ ਗਏ ਭਿਰਾ ਕੋ ਤਸੱਲੀ ਦੇਵਣ ਦੀ ਖਾਤਰ। ਇਹ ਨਾ ਸਮਝਾਏ ਕਿ ਇਮਾਮ ਨਾ ਜਾਣਦਾ, ਇਮਾਮ ਗਾਫਿਲ ਨਾ, ਸਰਜ਼ਮੀਨ ਦੇ ਨਾਮ ਤੋਂ ਵਾਕਿਫ ਆ, ਇਹਦੇ ਆਬਾਦੀ ਤੋਂ ਵਾਕਿਫ ਆ, ਇਹਦੇ ਉਜਾੜੇ ਤੋਂ ਵਾਕਿਫ ਆ। ਭਿਰਾ ਕੋ ਤਸੱਲੀਆਂ ਦੇਵਣ ਦੀ ਖਾਤਰ ਅਜੇ ਲਗਵਾਂ ਬਣੀ ਅਸਰ ਦੇ ਲੋਕ ਵਸਦੇ ਨੇ। ਉਹਨਾਂ ਕੋਲ ਪੁੱਛਾ, ਇਹ ਜ਼ਮੀਨ ਦਾ ਨਾਮ ਕਿਆ, ਇਹਦੇ ਮਾਲਿਕ ਕੌਣ ਨੇ? ਤੇਰਾ ਮੁਰਸ਼ਿਦ ਅਬਾਸ ਆਇਆ ਬਲੀ ਅਸਰ ਦੇ ਲੋਕਾਂ ਤੋਂ ਪੁੱਛਾ ਕਿ ਜਿੱਥੇ ਅਸਾਂ ਕਯਾਮ ਕੀਤਾ ਹੋਇਆ, ਜਿੱਥੇ ਮੇਰੇ ਸਰਦਾਰ ਦੇਰੇ ਲਏ ਹੋਏ, ਇਹ ਜ਼ਮੀਨ ਦਾ ਨਾਮ ਕਿਆ ਹੈ ਔਰ ਮਾਲਿਕ ਕੌਣ ਹੈ? ਨਾਮ ਨਸੈਨ ਹੈ ਜਵਾਨ, ਤ੍ਰੈ ਨਾਮ ਹੈ, ਇੱਕ ਸ਼ਾਤੀ ਉਲ ਅਰਜ਼, ਇੱਕ ਵਾਦੀ ਨੈਨ ਵਾਹ, ਤੀਸਰਾ ਨਾਮ ਹੈ ਕਰਬੋ ਬਲਾ। ਜਿਹੜਾ ਕਰਬੋ ਬਲਾ ਦਾ ਨਾਮ ਆਇਆ, ਜਿਹੜਾ ਬਹਾਦਰ ਪੁੱਤਰ ਅਲੀ ਦਾ, ਘਬਰਾ ਗਿਆ ਦਿਲ ਵਿੱਚ, ਰੋ ਕਿਆ ਦੇ ਹਾਏ ਮੈਂ ਮਰ ਵਾਂ, ਭਾਵੇਂ ਤਾਂ ਮੇਰੀ ਸਹਿਣ ਦੇ ਰੁੜਨ ਦੇ ਨਹੀਂ ਆ। ਵਾਹ ਭਾਈ ਵਾਹ, ਵਾਹ ਭਾਈ ਵਾਹ, ਤੇਰੇ ਦੀਆਂ ਮੈਣਾਂ ਦੇ ਪਰਦੇ ਸਲਾਮਤ ਹੋਵਣ। ਵਾਪਸ ਆਇਆ ਮਾਯੂਸ ਚਿਹਰਾ, ਅਬਾਸ ਖੈਰ ਤਾਂ ਹੈ ਮੌਲਾ? ਖੈਰ ਹੈ, ਨਾਮ ਪੁੱਛ ਆਇਆ, ਖਤਰਨਾਕ ਨਾਮ ਦੱਸਿਆ ਇਹਨੇ, ਤ੍ਰੈ ਨਾਮ ਕਰਬੋ ਬਲਾ, ਸ਼ਾਤੀ ਉਲ ਅਰਜ਼, ਵਾਹ ਦੀ ਨੈਣ ਵਾਹ। ਮੌਲਾ ਮੇਰਾ ਦਿਲ ਘਬਰਾ ਗਏ, ਸਯਦਾ ਤੂੰ ਮੇਰੀ ਫੌਜ ਦਾ ਜਰਨੈਲ, ਤੈਨੂੰ ਨਹੀਂ ਘਬਰਾਉਣਾ ਚਾਹੀਦਾ। ਅੱਛਾ ਤੂੰ ਭੈਣਾਂ ਕੋ ਸੰਭਾਲ, ਇਹਨਾਂ ਲੋਕਾਂ ਕੋਲ ਮੈਂ ਆਪ ਪੈਸਾ ਮੋਗੀ ਮੇਰੀ ਤਮੀਜ਼। ਤਸੱਲੀਆਂ ਦੇ ਕੇ ਮਗਰੇ ਬੈਣ ਦੀ ਨਮਾਜ਼ ਦੇ ਬਾਅਦ ਸਰਕਾਰ ਟੁਰ ਪੈ ਆ ਕੇ ਬਨਿਅਸ ਦੇ ਲੋਕਾਂ ਨੂੰ ਬੁਲਾਇਆ, ਸਰਕਾਰ ਦੇ ਚਿਹਰੇ ਦੀ ਨੁਰਾਨੀ ਦੇਖਤੇ, ਤਮਾਮ ਲੋਕ ਜਮ੍ਹਾਂ ਹੋ ਗਏ। ਇਹਨਾਂ ਦਾ ਸਰਦਾਰ ਯਾਕੂਬ ਵੀ ਲਿਖਦੇ ਨੇ, ਇਸਹਾਕ ਵੀ ਲਿਖਦੇ ਨੇ। ਯਾਕੂਬ ਨਾਮੀ ਸ਼ਖਸ ਆ ਕੇ ਅੱਧਾ ਦਾ ਸਰ ਝੁਕੇ ਖੜੇ, ਸਰਦਾਰ ਅਗਰ ਕੋਈ ਹੁਕਮ ਆ ਨੌਕਰ ਭੇਜੋ ਆ, ਅਸਾਂ ਹਾਜ਼ਰ ਹੋ ਬਣ ਜੋ ਆ। ਸਰਕਾਰ ਅਕਬਰ ਦੇ ਬਾਬੇ, ਲਜਪਾਲ ਬਾਬੇ, ਹਾਜ਼ਰ ਅੱਲਾ ਕੇ ਫਰਮਾਇਆ, ਨਹੀਂ ਭਾਈ ਗਰਜ਼ਾਂ ਵਾਲੇ ਆਪ ਟੁਰ ਕੇ ਆਉਂਦੇ ਹਾਂ, ਦੇਖੋ ਗਰਜ਼ ਖੇਲ ਰਹੇ ਜੇ, ਅਸਾਂ ਗਰੀਬਾਂ ਕਹਿੰਦੇ ਕਿਹੜੀ ਗਰਜ਼? ਚਿਹਰੇ ਤੋਂ ਨਵਾਬ ਲੱਗਦਾ, ਰਈਸ ਲੱਗਦਾ, ਗਯੂਰ ਸ਼ਰੀਫ ਡਾਢਾ ਲੱਗਦਾ, ਹੁਕਮ ਆ ਨੌਕਰ ਤਾਂ ਭੇਜੋ ਆ, ਹੁਕਮ ਕਰੋ। ਸਯਦਾ ਜਿੱਥੇ ਮੈਂ ਕਯਾਮ ਕੀਤਾ ਹੋਇਆ, ਮੈਂ ਸੁਣਿਆ ਤੁਹਾਡੀ ਜ਼ਮੀਨ, ਇਹਨੇ ਮਾਲਿਕ ਤੁਸਾਂ ਹੋ, ਚਾਰ ਭਰਾ ਮੌਜੂਦ ਖੜੇ ਹਨ ਜਿਹੜੇ ਮਾਲਿਕ ਹਨ। ਹਾਂ ਸਰਦਾਰ, ਅਸਾਂ ਮਾਲਿਕ ਹੈ, ਸਾਡੀ ਜ਼ਮੀਨ ਹੈ। ਸਯਦਾ ਦੇ ਯਾਰ, ਤੁਹਾਡੀ ਜ਼ਮੀਨ ਮੈਂ ਬਹੁਤ ਪਸੰਦ ਆ ਗਈ, ਤੁਸਾਂ ਵੇਚਣ 'ਤੇ ਆਮਾਦਾ ਹੋ? ਚਾਰੇ ਬਿਰਾ ਨੇ ਕਿਹਾ, ਦਿਨ ਖੈਰ ਆਬਾਦ ਦੇ, ਇਹਨੇ ਖਤਰੇ ਤੋਂ ਇਹ ਵਾਕਿਫ ਨਹੀਂ, ਜਿਹੜਾ ਜਾਣਦੇ ਉਹ ਗਿਣਨ 'ਤੇ ਆਮਾਦਾ ਨਹੀਂ, ਇਹ ਮੁਸਾਫਿਰ ਜਾਣਦਾ ਨਹੀਂ, ਵੇਚ ਛੋੜੋ। ਚਾਰੇ ਬਿਰਾ ਬੋਲ ਪਏ, ਹਾਂ ਮੁਸਾਫਿਰ ਦੇਂਦੇ, ਅਤੇ ਇੱਕ ਜਵਾਨ ਬੋਲ ਪਿਆ, ਹਾਂ ਸਰਦਾਰ, ਰਾਤ ਤੁਹਾਡਾ ਨੌਕਰ ਆਇਆ ਨਾ, ਹਾਂ ਤੂੰ ਚੁੱਪ ਕਰ ਗਏ, ਜਿਹੜਾ ਲਫ਼ਜ਼ ਨੌਕਰ ਆਇਆ ਨਾ, ਅਕਬਰ ਦੇ ਬਾਬੇ ਦਾ ਕਮਰ 'ਤੇ ਹੱਥ ਆ ਗਏ, ਹੰਕਲ ਮਾਰ ਕਰ ਦਿਓ, ਨੌਕਰ ਨਾ ਆਖੋ, ਨੌਕਰ ਨਹੀਂ ਉਹ ਮੇਰਾ ਸੁੱਕਾ ਫਿਰਾ ਲੱਗਦਾ, ਉਹ ਤਾਂ ਮੇਰਾ ਹਜ਼ਾ ਵਾਲਾ ਫੇਰਾ ਹੈ, ਉਹ ਤਾਂ ਮੇਰੀ ਕਮਰ ਦਾ ਜ਼ੋਰ ਫੇਰਾ ਹੈ, ਉਹ ਤਾਂ ਮੇਰੇ ਬਾਬੇ ਦੀਆਂ ਸ਼ਕਲਾਂ ਵਾਲਾ ਫੇਰਾ ਹੈ, ਉਹ ਤਾਂ ਹਯਾਤ ਨੌਕਰ ਸਰਵੇਂਦਾ, ਉਹ ਤਾਂ ਮੇਰਾ ਸੱਕਾ ਫੇਰਾ, ਤੂੰ ਨੌਕਰ ਨਾ ਆਖ। ਅਸੀਂ ਸਾਰੀ ਗੱਲ ਸਮਝੀ, ਮੁਸਾਫਿਰ ਦੇਂਦੇ ਹੈ ਕਿਤਨੀ ਰਕਮ? 60,000 ਦਿਰਹਮ ਜਾਂ ਦਿਨਾਰ। ਸਯਦਾ ਨੇ, ਮੈਂ ਕੋਈ ਰਿਆਇਤ ਨਹੀਂ ਮੰਗਦਾ, ਮੈਂ ਅਦਾ ਕਰੇਗਾ। ਵਾਪਸ ਆਇਆ, ਮੋਗੀ ਗੱਲ, ਪਹਿਲੀ ਵਾਰੀ ਜੰਗਲ ਵਿੱਚ ਚਿਹਰੇ 'ਤੇ ਖੁਸ਼ੀ ਦੇ ਆਸਾਰ। ਖੁਸ਼ੀ ਕੈਸੀ ਹੈ? ਅਕਬਰ ਦਾ ਬਾਬਾ ਇਸ ਗੱਲ 'ਤੇ ਖੁਸ਼ ਆ ਕਿ ਚਲੋ ਪਰਦੇਸ ਵਿੱਚ ਮੇਰੇ ਕੋਲ ਗੱਬਰ ਦੀ ਜਹਾਤ ਆਪਣੀ ਮਿਲ ਗਈ ਹੈ। ਹਾਏ ਹਾਏ, ਮੈਂ ਮਰ ਵਜਾ, ਰਾਹ ਤੋਂ ਡਿੱਠਾ, ਚਿਹਰੇ 'ਤੇ ਆਸਾਰ ਡਿੱਠੇ, ਉਹ ਮਾਲਕ ਕਦਮ ਚਾਹ ਕੇ ਆਦੇ, ਭਾਵੇਂ ਤਾਂ ਵਸਣ 'ਤੇ ਦਿਲ ਹੋ ਗਈ। ਜੰਗਲ 'ਚ ਕਿਹੜੀਆਂ ਖੁਸ਼ੀਆਂ ਮਨਾਈ ਵਧੇ, ਅਮਨ ਦੀ ਜਾਈ, ਇਹ ਜਿਹੜੀ ਜਾਗੀਰ ਦੇਖਦੇ ਪਏ ਹੋ ਨਾ, ਬੀਬਿਆ ਦੀ ਹੋਣ ਦੀ ਨਹੀਂ, ਮਰਨ ਤੋਂ ਕੀ ਦੇਖਦੀ ਬੈਠੀ ਆ। ਸਯਦਾ ਦੇ ਮੈਨੂੰ ਪਸੰਦ ਆ ਗਈ ਹੈ, ਬਿਰਾ ਤੋਂ ਦੇਖਿਆ ਦੀ, ਅੱਲਾ ਜਾਣੇ ਤੇ ਕਿਉਂ ਆਗੀਏ, ਮੈਂ ਤੇਰਾ ਤੋਂ ਕੀ ਸ਼ੇਰਾਂ ਦੀਆਂ ਗੂੰਜਾਂ ਸੁਣਦੀ ਬੈਠੀ, ਅਗਰ ਤੇ ਕੋ ਪਸੰਦ ਆ ਗਈ ਹੈ ਤਾਂ ਭੇਣ ਰਾਜ਼ੀ ਆਈ। ਮਕਸਦ ਰਸਾ, ਅੰਮਾ ਦੀ ਜਾਈ, ਇਹ ਮੈਂ ਮੁਲ ਖਰੀਦ ਕਰੇ ਨਾ ਪੀਆਂ, ਕਿਤਨੀ ਰਕਮ ਦੇਵਣੀ ਆਈ? 60,000 ਦਿਨਾਰ। ਬਿਰਾ ਦੀ ਪਹਿਚਾਣ ਤੇ ਬਹੁਤ ਸਾਰੇ ਕਹਿ ਦੇ, ਮਤ ਅਹਿਸਾਨ ਲਾਵੇਂ ਆਧੀ ਸਾ ਭੇਣ ਨਾ ਰੱਖੇ।
بس مقصد حل ہو گیا میں آپ بانیا بھائی کو ممبر رہا آدھی سا دھیندا رکھیں بھرا چادر تے بوسا لے کے رو کے آ لے تو جاگیر آ دیے تو تا میرے مشن دی ہاتھ دے بھائی والا تو نہ ہوئے حسین دا مقصد پورا نہیں ہوندا آدھی سا بھیندا رکھا گیا جوانو بزرگو سنیو شیو سید نے رقم ادا کی تھی ہن ہے فطری بات وستے گھرند لوگ بیٹھے ہو دو بھائی وال ہوئے نا فطری تقاضا ہے صاحب اولاد ہوئے تو آ کے مشورہ کریں دن کہ تسا اپنی جاگیر دا حصہ کن نام لاؤنا ہے ایویں نا بابا میرے پاس دیکھو دو بہن سناوا بھائی میں بچ جانا بھین دے کول آیا چادر تطہیر دی وارث بھین امام بھرا دا استقبال کی تھا سید آدھے امان جائی زمین گھن آیا آدھے نالا کیا جے شال رج رج مان میں ملک ہے تو پجرا کھن والا بیرنا شال رج رج ہنا میں گھن گئے تیری زادی قسم ہے تیرا زیادہ ٹرنا بھین تو برداشت نہ بھی ہوگا وقت واپس کیوں والا ہے سید علیہ السلام گھن آیا تو اپنا ہی سکے دینا ہوں سید علیہ واسطے پوچھنا ہے دو اولاد ہیں تو علیہ ہوں تے محمد تے ہوں تے نام لاؤنی ہے یا محمد نام خوشتین بھیڑ بھیڑا بھائی دیوار مگرے بہن دی نماز رل کے پڑھیے بھیڑ بھیڑا ہوں نماز پڑھ دی جاتا نماز شکران آدھا کتنے کوئی جو وقت یاد آیا میرے امام کو بھیڑ تو لے دا ہے مگر بول نہیں سکتا بھیڑا دا مزا ہو سمجھن والی بھیڑ رو کے آجے کچھ آنکھ نہ چاہتا ہے بھولے نہ کیوں سیدہ دے احسان نہ ہکواری مسلح چھوڑ چند قدم ٹوریے بھرا تو لے کے آجے کتنے ٹورنا میں تھک بھائی چادر تو بوسا لے کے آجے بدماشا دی بھیڑ سیادہ دیتا ہے تا بدماشا دی بھیڑ جڑنا ہے
ਆਓ ਨਕਸ਼ਾ ਦਿਖਾਵਾ ਇੱਕ ਮਕਾਮ ਤੇ ਐਸੇ ਤੇ ਆਓ ਖੜੇ ਹਨ ਸਿਆ ਟੇਕਿਆ ਜੋ ਸਮਝ ਵਣੇ ਤਾਂ ਇੱਥਾਂ ਦਾ ਬਾਸ ਹੋਣਾ ਇੱਥਾਂ ਤੇਰਾ ਗਰੀਬ ਆਉਣਾ ਇੱਥਾਂ ਮੇਰੇ ਮਹਿਮਾਨ ਆਉਣਾ ਨਕਸ਼ੇ ਬਣਾਏ ਨੀ ਆਪਣਾ ਘਰ ਹੀ ਬਣਾਉਣਾ ਹੀ ਵੀਰਾਵਾਂ ਦੇ ਘਰ ਹੀ ਬਣਾਉਣੇ ਨੀ ਮਹਿਮਾਨ ਖਾਨੇ ਵੀ ਬੜਾ ਮਗਰ ਮੈਂ ਜੋ ਤੇਰੇ ਨਾਲ ਰੁਲਦੀ ਬੰਦੀ ਕਬਰ ਜਾ ਨਹੀਂ ਉਹ ਮੈਂ ਰਾਜ਼ੀ ਆ ਮੇਰਾ ਚੱਲ ਵੀ ਰੋਣ ਮੇਰੇ ਸਾਹਮਣੇ ਨਵੀਆਂ ਨਵੇਂ
آباد ہون جڑے جوان بیٹھے ہو تو نے حصہ روایت پیا پڑھدا آ جو گیا ہن آباد کرے سا مسافر کیویں کرے سے نبی رو نگاہل سیار رو کے دے گونا کیسے ہے ہموار نہیں او ایک میں فردوس بنے سا ایک عرش مولا تو سا سن دے او ایک میں تامے سامان تا لکھا کیویں کرے سے سر جا اشارہ کیتا اکبر دے بابے سیدہ دے ہم شکل نبی او جڑا نال کھڑے دے جگر دے خون پلے دا او جے ول وی نا یا باد تو ہی میں